Hello sir, welcome to BJ Immigration. How was your experience with us? मैम बहुत ਵਧੀਆ ਐਕਸਪੀਰੀਅੰਸ ਬਹੁਤ ਅੱਛਾ ਨੇ ਗਾਈਡ ਕੀਤਾ ਠੀਕ ਹੈ ਤੇ ਕਿਸ ਰਿਗਾਰਡਿੰਗ ਕਾਉਂਸਲਿੰਗ ਲੈਣ ਆਏ ਸੀ ਸਰ ਤੁਸੀਂ ਅੱਜ? ਮੈਮ ਜੋ ਕਿ ਸਟੱਡੀ ਦੇ ਬਾਰੇ ਓਕੇ ਤੇ ਕਿਸ ਸਰ ਨੇ ਤੁਹਾਨੂੰ ਗਾਈਡ ਕੀਤਾ? ਪੂਰਬ ਸਰ ਨੇ ਕੀਤਾ ਸੀ ਓਕੇ ਤੇ ਤੁਹਾਡਾ ਐਕਸਪੀਰੀਅੰਸ ਓਵਰਆਲ ਕਿਵੇਂ ਰਿਹਾ ਬਹੁਤ ਵਧੀਆ ਰਿਹਾ ਕਾਉਂਸਲਿੰਗ? ਕਾਉਂਸਲਿੰਗ ਵਧੀਆ ਸਰ ਨੇ ਗਾਈਡ ਕੀਤਾ ਬਹੁਤ ਤੁਸੀਂ ਵਧੀਆ ਬੇਸਿਕ ਕਿਸ ਪੁਆਇੰਟ ਆਫ View ਨਾਲ ਆਏ ਸੀਗੇ ਕਿ ਤੁਸੀਂ ਸਟੱਡੀ ਵੀਜ਼ਾ ਵਾਸਤੇ ਆਏ ਸੀ ਜਾਂ ਪੀਆਰ ਵਾਸਤੇ ਆਏ ਸੀ? ਵੈਸੇ ਸਟੱਡੀ ਵੀਜ਼ਾ ਬਾਰੇ ਆਇਆ ਸੀ ਬਈ ਪੀਆਰ ਦਾ ਵੀ ਸਰ ਨੇ ਵਧੀਆ ਸਮਝਾਇਆ ਠੀਕ ਹੈ ਤੇ ਤੁਹਾਨੂੰ ਕੀ ਵਧੀਆ ਲੱਗਿਆ ਕਿ ਸਰ ਦਾ ਕੀ ਗਾਈਡੈਂਸ ਤੁਹਾਨੂੰ ਵਧੀਆ ਲੱਗਿਆ? ਨਹੀਂ ਵਧੀਆ ਸਰ ਨੇ ਗਾਈਡ ਕੀਤਾ ਜੀ ਕਹਿੰਦੇ ਸਟੱਡੀ ਵੀਜ਼ਾ ਬਾਰੇ ਵਧੀਆ ਸਮਝਾਇਆ ਇਹਨਾਂ ਨੇ ਓਕੇ ਹਾਂਜੀ। ਕੀ ਤੁਹਾਡੇ ਵਾਸਤੇ ਕੀ ਬੈਨੀਫੀਸ਼ੀਅਲ ਆ ਤੁਹਾਨੂੰ ਸਰ ਨੇ ਵਧੀਆ ਐਕਸਪਲੇਨ ਬਿਲਕੁਲ ਕੀਤਾ ਹਾਂਜੀ ਤੇ ਸਰ ਤੁਸੀਂ ਅੱਗੇ ਰੈਫਰ ਕਰੋਗੇ ਬੀਜੀ ਇਮੀਗ੍ਰੇਸ਼ਨ? ਹਾਂਜੀ ਹਾਂਜੀ ਬਿਲਕੁਲ ਮੈਮ ਫਰੈਂਡਸ ਵਗੈਰਾ ਨੂੰ ਰਿਲੇਟਿਵਸ ਓਕੇ ਸਰ ਠੀਕ ਹੈ ਥੈਂਕ ਯੂ ਸਰ। ਹਾਂਜੀ